ਵਿਨੀਪੈਗ 'ਚ 2 ਦਿਨਾਂ ਦਾ ਸਨੋਸਟਾਰਮ ਚੱਲ ਰਿਹਾ ਤੇ ਆਹ ਤੁਸੀਂ ਹਾਲ ਦੇਖ ਲਓ। ਐਦਾਂ ਦੇ ਸਨੋਸਟਾਰਮ 'ਚ ਕਿਵੇਂ ਆਪਾਂ ਆਪਣਾ ਕੰਮ ਕਰੀਦਾ, ਆਜੋ ਅੱਜ ਤੁਹਾਨੂੰ ਦਿਖਾਉਂਦੇ। ਸਭ ਤੋਂ ਪਹਿਲਾਂ ਕੰਮ ਵੇਅਰ ਹਾਊਸ ਤੋਂ ਡੱਬੇ ਚੱਕ ਕੇ ਗੱਡੀ 'ਚ ਲੋਡ ਕਰਨੇ, ਫਿਰ ਉਹੀ ਡੱਬਿਆਂ ਡਿਲੀਵਰ ਕਰਨਾ ਸ਼ੁਰੂ ਕਰ ਦੇਣਾ। ਜਿੰਨਾ ਕੰਮ ਸੁਣਨ ਨੂੰ ਸੌਖਾ ਲੱਗਦਾ ਉਹਨਾਂ ਹੈ ਨਹੀਂ। ਤੇ ਜੇ ਤੁਹਾਨੂੰ ਇਹ ਰੇਨਬੋ ਮੀਂਹ ਦੇ ਬਾਅਦ ਵਾਲੀ ਲੱਗਦੀ ਤਾਂ ਤੁਹਾਡਾ ਵਹਿਮ ਆ। ਇਹਦਾ ਮਤਲਬ ਇਹ ਹੈ ਕਿ ਵਿਨੀਪੈਗ 'ਚ -35 ਤੋਂ ਥੱਲੇ ਜਾ ਰਿਹਾ ਟੈਂਪਰੇਚਰ। ਠੰਡ ਤਾਂ ਹੈ ਹੀ ਹੈ, ਜਿਹਨਾਂ ਡਰਾਈਵੇ ਨਹੀਂ ਸਾਫ਼ ਕੀਤਾ ਹੁੰਦਾ ਉਹ ਸਾਡਾ ਕੰਮ ਥੋੜਾ ਹੋਰ ਔਖਾ ਕਰ ਦਿੰਦੇ ਆ। ਬਾਕੀ ਬਰਫ਼ ਤੇ ਹਵਾ ਦੀ ਕੋਈ ਘਾਟ ਨਹੀਂ ਹੈ ਵਿਨੀਪੈਗ ਦੇ ਵਿੱਚ। ਜੇ ਤੁਸੀਂ ਆਹ ਆਵਾਜ਼ ਸੁਣਨਾ ਚਾਹੁੰਦੇ ਹੋ ਤਾਂ ਸੁਣ ਲਓ। ਸੋ ਜੇ ਵੀਡੀਓ ਤੇ 100 ਲਾਈਕ ਆ ਜਾਂਦੇ ਆਪਾਂ ਇੱਕ ਸੀਰੀਜ਼ ਸ਼ੁਰੂ ਕਰ ਦਾਂਗੇ। ਸੋ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।